फिलौर के नज़दीक पिंड मंडी विखे 30 लाख रुपए की लागत नाल बनन वाली सरकारी एलीमेंट्री स्कूल की बिल्डिंग का प्रिंसीपल प्रेम कुमार और विधायक गोल्डी मुसाफ ने सांझे तौर पर किया शुभारंभ। ये तो दस दिए कि फिलौर के करीबी पिंड मंडी विखे स्थित सरकारी एलीमेंट्री स्कूल की बिल्डिंग की हालत जो कि बहुत ही खस्ता हो चुकी सी देखते हुए NRI प्रमोद चंद्र लोई और समूह लोई परिवार वालों उक्त बिल्डिंग बनाने का बीड़ा चुकया और पहलकदमी करते हुए लगभग 30 लाख रुपए की लागत न बनने जा रही इस बिल्डिंग का अज अध्यापक दिवस के शुभारंभ प्रिंसीपल प्रेम कुमार इंचार्ज आप हलका फलौर से अमनदीप सिंह उर्फ गोल्डी मुसाफर विधायक हलका बल्लूवाला वालों अपने मुबारक हाथों किया गया। इस मौके करवाए गए एक प्रभावशाली समागम दौरान बोलदिया प्रिंसीपल प्रेम कुमार विधायक गोल्डी मुसाफर ने कहा कि विद्या सेहत या समाज सेवा का कोई भी कार्य हो लोई परिवार हमेशा ही लोड़वंदा की मदद लिए सब तो अगे आता है। यही पिंड मंडी के लोई परिवार की मुख पहचान है। इस मौके BPO ग्राया 2 जसवीर सिंह मनोज कुमार लोई चेयरमैन अंबेडकर एजुकेशन सोसायटी मंडी सरपंच श्रीमती बलविंदर कौर मनोज कुमार डिंपी नारायण सिंह प्रगट सिंह गुरप्रीत सिंह सारे पंच मैडम ममता राणी भुपिंदर कौर उषा राणी सिमरनजीत कौर कमलेश केसी कलेर डॉक्टर रिंकू दलजीत लोई मास्टर कुलविंदर सिंह गोदावर सिंह गाबा UK भी विशेष तौर पर हाजिर सन। जबकि इस मौके जतेंद्र सिंह काला केसर मेंगड़ा बबीर शोकर लाली अपरा तो होर इलाका वासी भी हाजिर सन। AP न्यूज़ पंजाबी लई फलौर तो सुरेंद्र सिंह दे नाल प्रापल की विशेष रिपोर्ट। सर ਤੁਸੀਂ ਅੱਜ ਪਿੰਡ ਮੰਡੀ ਵਿਖੇ ਆਏ ਹੋ ਔਰ ਸਕੂਲ ਦੇ ਤੁਸੀਂ ਨੀਂਹ ਪੱਥਰ ਰੱਖਿਆ ਹੈਗਾ ਸਰ ਕੀ ਕਹਿਣਾ ਚਾਹੁੰਦੇ ਅੱਜ ਮੌਕੇ ਤੇ ਮੈਂ ਸਭ ਤੋਂ ਪਹਿਲਾਂ ਤਾਂ ਵਧਾਈ ਦੇਣਾ ਚਾਹਨਾ ਅੱਜ ਟੀਚਰ ਦਿਵਸ ਹੈ ਔਰ ਖਾਸ ਕਰਕੇ ਧੰਨਵਾਦ ਕਰਦਾ ਆਪਣੇ ਵੱਡੇ ਭਾਈ ਸਾਹਿਬ ਮਨੋਜ ਲੋਈ ਜੀ ਦਾ ਔਰ ਪ੍ਰਿੰਸੀਪਲ ਸ਼੍ਰੀ ਪ੍ਰੇਮ ਕੁਮਾਰ ਜੀ ਦਾ ਜਿਨ੍ਹਾਂ ਨੇ ਅੱਜ ਮੈਨੂੰ ਇੱਥੇ ਬੁਲਾਇਆ ਔਰ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਮੈਂ ਖਾਸ ਕਰ ਧੰਨਵਾਦੀ ਹਾਂ ਲੋਈ ਪਰਿਵਾਰ ਦਾ ਜਿਨ੍ਹਾਂ ਨੇ ਹਮੇਸ਼ਾ ਵੱਧ ਚੜ੍ਹ ਕੇ ਸਮਾਜਿਕ ਕੰਮਾਂ ਦੇ ਵਿੱਚ ਹਿੱਸਾ ਲਿਆ ਔਰ ਇਹ ਜੋ ਕਮਰੇ ਬਣ ਰਹੇ ਆ 25-26 ਲੱਖ ਤੋਂ ਵੀ ਵੱਧ ਦੀ ਲਾਗਤ ਦਾ
ਉਹ ਪ੍ਰਮੋਦ ਲੋਹੀ ਜੀ ਔਰ ਲੋਹੀ ਪਰਿਵਾਰ ਬਣਵਾ ਰਹੇ ਹੈ। ਇਸ ਗੱਲ ਕਰਕੇ ਮੈਂ ਇਹਨਾਂ ਦਾ ਧੰਨਵਾਦੀ ਹਾਂ ਔਰ ਜਦੋਂ ਜਦੋਂ ਵੀ ਸਾਡੀ ਜ਼ਰੂਰਤ ਹੋਏਗੀ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਔਰ ਮੈਂ ਅਸੀਂ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ ਜੀ ਸਰ। ਅੱਜ ਬਹੁਤ ਹੀ ਸੁਹਾਗਾ ਸਮਾਂ ਆ ਕਿਉਂਕਿ ਅੱਜ ਅਧਿਆਪਕ ਦਿਵਸ ਆ। ਅਧਿਆਪਕ ਦਿਵਸ ਦੇ ਉੱਤੇ ਅੱਜ ਮੰਡੀ ਪਿੰਡ ਦੇ ਬਹੁਤ ਹੀ ਸਾਡੇ ਜਿਹੜੇ ਸੂਝਵਾਨ ਪਰਿਵਾਰ ਆ, ਸਮਾਜ ਸੇਵਾ 'ਚ ਅੱਗੇ ਆਉਣ ਵਾਲਾ ਜਿਹੜਾ ਪਰਿਵਾਰ ਆ, ਲੋਹੀ ਪਰਿਵਾਰ ਜਿਹੜਾ ਹੈਗਾ, ਉਸ ਨੇ ਇਸ ਪ੍ਰਾਇਮਰੀ ਸਕੂਲ ਦੀ ਬਿਲਡਿੰਗ ਦੇ ਉੱਤੇ 25-26 ਤੋਂ 30 ਲੱਖ ਰੁਪਏ ਦੀ ਜਿਹੜੀ ਲਾਗਤ ਦੇ ਨਾਲ ਅੱਜ ਖਰਚ ਹੋਣਾ ਹੈਗਾ। ਉਸ ਬਿਲਡਿੰਗ ਦਾ ਜਿਹੜਾ ਨੀਂਹ ਪੱਥਰ ਜਿਹੜਾ ਹੈਗਾ ਰੱਖਿਆ ਹੈਗਾ ਆ ਔਰ ਇਹ ਬਿਲਡਿੰਗ ਇਹਨਾਂ ਨੇ ਮੁਕੰਮਲ ਬਣਵਾ ਕੇ ਜਿਹੜੀ ਹੈਗੀ ਆ ਇਸ ਸਕੂਲ ਦੀ ਜਿਹੜੀ ਹੈਗੀ ਆ ਉਹ ਸਮਰਪਿਤ ਕਰਨੀ ਹੈਗੀ ਆ। ਬਹੁਤ ਹੀ ਵੱਡਾ ਕਾਰਜ ਆ, ਬਹੁਤ ਹੀ ਵੱਡਾ ਯੋਗਦਾਨ ਆ ਕਿ ਇੱਕ ਜਿਹੜਾ ਹੈ ਸਕੂਲ ਦੇ ਵਿੱਚ, ਜਿਹੜਾ ਸਕੂਲ ਨੂੰ ਅਸੀਂ ਮੰਦਰ ਦਾ ਰੂਪ ਦਿੰਦੇ ਹਾਂ, ਗੁਰਦੁਆਰੇ ਦਾ ਦਰਜਾ ਦਿੰਦੇ ਹਾਂ, ਜਿੱਥੇ ਬੱਚੇ ਪੜ੍ਹਦੇ ਹੈਗੇ ਆ, ਇਹ ਪਰਿਵਾਰ ਜਿਹੜੀ ਆ ਉਹਦੀ ਸੇਵਾ ਕਰ ਰਹੇ ਆ। ਅਸੀਂ ਸਮੁੱਚੀ ਟੀਮ ਅੱਜ ਇਸ ਮੌਕੇ 'ਤੇ ਜਿਹੜਾ ਹੈਗਾ ਸਾਡੇ ਬਹੁਤ ਹੀ ਸਤਿਕਾਰਕ ਭਰਾ ਬੱਲੂਆਣੇ ਤੋਂ MLA ਜਿਹੜੇ ਹੈਗੇ ਆ, ਅਮਨਦੀਪ ਗੋਲਡੀ ਮੁਸਾਫਰ ਜੀ ਜਿਹੜੇ ਆ ਵਿਸ਼ੇਸ਼ ਤੌਰ 'ਤੇ ਪੁੱਜੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਖਾਸ ਤੌਰ 'ਤੇ ਲੋਹੀ ਪਰਿਵਾਰ ਦਾ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਾਡੇ ਕਾਰਕੁਨ ਆਏ ਆ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਤੇ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਅਜਿਹੇ ਦਾਨੀ ਜਿਹੜੇ ਹਨ, ਲੋਹੀ ਪਰਿਵਾਰ ਵਰਗੇ ਜਿਹੜੇ ਦਾਨੀ ਆ, ਸਮੁੱਚੇ ਪੰਜਾਬ ਦੇ ਵਿੱਚ, ਪੂਰਾ ਪੰਜਾਬ ਨੂੰ ਜਿਹੜਾ ਹੈਗਾ ਆ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਅਹਿਮ ਯੋਗਦਾਨ ਪਾਉਣਗੇ। ਧੰਨਵਾਦ ਮਨੋਜ ਭਾਅ ਜੀ। ਤੁਸੀਂ ਅੱਜ ਪ੍ਰਾਇਮਰੀ ਸਕੂਲ ਜਾਂ ਮੰਡੀ ਵਿੱਚ ਜਿਹੜਾ ਤੁਸੀਂ ਅਜੇ ਕਮਰਾ ਦਾ ਨੀਂਹ ਪੱਥਰ ਰੱਖਿਆ, ਲੱਖਾਂ ਦੀ ਲਾਗਤ ਨਾਲ ਇਹ ਕਮਰੇ ਬਣ ਕੇ ਤਿਆਰ ਹੋਣੇ ਆ, ਕਿੱਥੋਂ ਸਾਰੀ ਪ੍ਰੇਰਣਾ ਮਿਲੀ ਸਰ ਤੁਹਾਨੂੰ? ਸਰ ਇੱਦਾਂ ਦੇਖ ਰਹੇ ਸੀ, ਅੱਜ ਕੱਲ੍ਹ ਐਜੂਕੇਸ਼ਨ ਕਾਫੀ ਮਹਿੰਗੀ ਹੋ ਰਹੀ ਹੈ, ਮੇਰੇ ਬੱਚੇ ਵੀ ਬਾਹਰ ਪੜ੍ਹ ਰਹੇ ਨੇ, ਫੀਸਾਂ ਦੇਣਾ ਬਹੁਤ ਔਖਾ ਹੋ ਰਿਹਾ ਆ, ਅਤੇ ਪਰ ਫਿਰ ਵੀ ਸਾਨੂੰ ਮਤਲਬ ਕਿ ਫਰੀ ਐਜੂਕੇਸ਼ਨ ਜੋ ਮਿਲਦੀ ਸੀਗੀ ਉਸ ਵਾਸਤੇ ਸਾਨੂੰ ਜ਼ਰੂਰਤ ਸੀਗੀ। ਅੱਜ ਕੱਲ੍ਹ ਸਰਕਾਰੀ ਸਕੂਲਾਂ 'ਚ ਪੜ੍ਹਾਈ ਬਹੁਤ ਵਧੀਆ ਹੋ ਰਹੀ ਹੈ, ਅਤੇ ਸਾਡੀ ਇੱਥੇ ਅਸੀਂ ਵੀ ਸਾਡਾ 5ਵੀਂ ਤਾਂ ਕੱਟ ਕੇ ਰਹਿ ਗਿਆ ਸੀਗਾ, ਅਤੇ ਉਹਦੇ ਵਾਸਤੇ ਸਾਨੂੰ ਕਮਰੇ ਦੀ ਲੋੜ ਸੀਗੀ ਜੇ ਅਸੀਂ ਨੂੰ ਅਪਗ੍ਰੇਡ ਕਰਾਉਣਾ ਆ। ਇਸ ਕਰਕੇ ਅਸੀਂ ਸੋਚਿਆ ਜੇ ਅਸੀਂ ਕਮਰੇ ਬਣਾ ਦਿੰਦੇ ਹਾਂ, ਸਾਡਾ ਸਕੂਲ ਜਿਹੜਾ 8ਵੀਂ ਤੱਕ ਅਪਗ੍ਰੇਡ ਹੋ ਜਾਂਦਾ ਆ, ਤਾਂ ਆਉਣ ਵਾਲੇ ਸਮੇਂ ਵਿੱਚ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਹੈਗਾ ਇੱਥੋਂ ਐਜੂਕੇਸ਼ਨ ਲੈ ਕੇ ਸੁਨਹਿਰਾ ਬਣੂਗਾ, ਫਰੀ 'ਚ ਐਜੂਕੇਸ਼ਨ ਮਿਲੂਗੀ ਤਾਂ ਤਰੱਕੀ ਕਰਨਗੇ, ਅਤੇ ਉਹ ਸਾਡਾ ਇਹ ਕਿਸੇ ਇੱਕ ਪਰਿਵਾਰ ਦੀ ਭਲਾਈ ਨਾਲ ਉਹ ਪਰਿਵਾਰ ਤਰ ਜਾਂਦਾ ਆ, ਜੇ ਕੋਈ ਇੱਥੋਂ ਪੜ੍ਹ ਲੈ ਕੇ ਜਾਵੇ ਤਾਂ ਸਾਡਾ ਜੀਵਨ ਵੀ ਸਫਲ ਹੋ ਜਾਊਗਾ। ਧੰਨਵਾਦ।